स्टूडेंट्स ਦਾ ਸਵਾਗਤ ਹੈ। ਇਸ ਟੌਪਿਕ ਵਿੱਚ ਅਸੀਂ OAW ਪ੍ਰੋਸੈਸ ਦੁਆਰਾ ਨੀਚੇ ਹੈਂਡ ਦੀ ਪੋਜੀਸ਼ਨ ਵਿੱਚ ਆਊਟਰ ਦੇ 50 mm ਅਤੇ 3 mm ਥਿਕ ਵੈਲਡ ਦੇ ਨਾਲ MS ਪਾਈਪ ਉੱਪਰ ਪਾਈਪ ਵਰਡ ਜੁਆਇੰਟ ਬਾਰੇ ਸਿੱਖਾਂਗੇ। ਇਸ ਟੌਪਿਕ ਦੇ ਐਂਡ ਤੇ ਤੁਸੀਂ ਇਹ ਕਰ ਸਕੋਗੇ। ਪਾਈਪ ਦੇ ਐਕਸਿਸ ਨੂੰ ਪਾਈਪ ਬਟ ਜੁਆਇੰਟ ਦੇ ਰੂਪ ਵਿੱਚ ਫਲੈਟ ਪੋਜੀਸ਼ਨ ਵਿੱਚ ਅਲਾਈਨ ਕਰੋ। ਨੋਜ਼ਲ, ਗੈਪ ਪ੍ਰੈਸ਼ਰ ਅਤੇ ਫਲੇਮ ਨੂੰ ਸਿਲੈਕਟ ਕਰੋ। ਰੂਟ ਗੈਪ ਨੂੰ ਸੈੱਟ ਕਰੋ ਅਤੇ ਪਾਈਪਸ ਨੂੰ ਵੈਲਡ ਕਰੋ। ਸਰਫੇਸ ਦੇ ਡਿਫੈਕਟਸ ਦੀ ਜਾਂਚ ਕਰੋ। ਹੁਣ ਅਸੀਂ OAW ਪ੍ਰੋਸੈਸ ਦੁਆਰਾ ਡਾਊਨ ਹੈਂਡ ਦੀ ਪੋਜੀਸ਼ਨ ਵਿੱਚ ਆਊਟਰ ਡਾਇਆ 50 mm ਨਾਲ 3 mm ਥਿਕ ਵਾਲ ਵਾਲੇ MS ਪਾਈਪ ਉੱਪਰ ਪਾਈਪ ਬਟ ਜੁਆਇੰਟ ਦੀ ਵੈਲਡਿੰਗ ਪ੍ਰੋਸੈਸ ਲਈ ਜ਼ਰੂਰੀ ਟੂਲਸ ਨੂੰ ਦੇਖਾਂਗੇ। ਸਟੀਲ ਰੂਲ, ਸਕ੍ਰਾਈਬਰ, ਨੋਜ਼ਲ, ਬॉल ਪੀਨ ਹੈਮਰ, ਫਲੈਟ ਪਾਈਲ, bench wise, try square, tongs, chipping hammer, steel wire brush, copper coated mild steel pillar rod, oxygen ਅਤੇ acetylene cylinder ਅਤੇ welding torch, personal protective equipment। ਹੁਣ ਅਸੀਂ OAW ਪ੍ਰੋਸੈਸ ਦੁਆਰਾ ਡਾਊਨ ਹੈਂਡ ਦੀ ਪੋਜੀਸ਼ਨ ਵਿੱਚ ਆਊਟਰ ਡਾਇਆ 50 mm ਨਾਲ 3 mm ਥਿਕ ਵਾਲੇ MS ਪਾਈਪ ਉੱਪਰ ਪਾਈਪ ਬਟ ਜੁਆਇੰਟ ਦੇ ਇੰਪੋਰਟੈਂਟ ਪ੍ਰੀ ਵੈਲਡਿੰਗ ਦੀ ਤਿਆਰੀ ਦੇ ਸਟੈਪਸ ਨੂੰ ਦੇਖਦੇ ਹਾਂ। ਪਾਈਪਸ ਨੂੰ ਹੈਕਸੋ ਦੁਆਰਾ 50 mm ਲੈਂਥ ਵਿੱਚ ਕੱਟ ਕਰੋ ਅਤੇ ਇਸ ਦੇ ਐਂਡ ਸਕੁਆਇਰ ਨੂੰ 50 mm ਲੈਂਥ ਵਿੱਚ ਫਾਈਲ ਕਰੋ। ਡੀਬਰਿੰਗ ਤੋਂ ਬਾਅਦ ਕੱਟ ਹੋਈ ਪਾਈਪਸ ਦੇ ਇਨਸਾਈਡ ਅਤੇ ਆਊਟਰ ਸਰਫੇਸਿਸ ਨੂੰ ਸਾਫ਼ ਕਰੋ। ਆਕਸੀਜਨ ਦੇ ਪ੍ਰੈਸ਼ਰ ਨੂੰ 0.5 ਅਤੇ 1.41 ਕਿਲੋਗ੍ਰਾਮ ਪਰ ਸਕੁਆਇਰ ਸੈਂਟੀਮੀਟਰ ਅਤੇ ਐਸੀਟਿਲੀਨ ਨੂੰ 0.8 ਤੋਂ 0.15 ਕਿਲੋਗ੍ਰਾਮ ਪਰ ਸਕੁਆਇਰ ਸੈਂਟੀਮੀਟਰ ਦੇ ਵਿਚਕਾਰ ਐਡਜਸਟ ਕਰੋ। ਨੋਜ਼ਲ ਨੰਬਰ 5 ਨੂੰ ਫਿਕਸ ਕਰੋ। .6 mm CCMS ਫਿਲਰ ਰॉड ਨੂੰ ਸਿਲੈਕਟ ਕਰੋ। ਨਿਊਟਰਲ ਫਲੇਮ ਨੂੰ ਸੈੱਟ ਕਰੋ। OAW ਪ੍ਰੋਸੈਸ ਦੁਆਰਾ ਡਾਊਨ ਹੈਂਡ ਦੀ ਪੋਜੀਸ਼ਨ ਵਿੱਚ ਆਊਟਰ ਡਾਇਆ 50 mm ਨਾਲ 3 mm ਥਿਕ ਵਾਲੇ MS ਪਾਈਪ ਉੱਪਰ ਪਾਈਪ ਬਟ ਜੁਆਇੰਟ ਬਾਰੇ ਜਾਣੋ। ਦੋ ਪਾਈਪਸ ਨੂੰ ਇੱਕ ਕੋਨ ਜਾਂ ਚੈਨਲ ਫਿਕਸਚਰ ਤੇ ਸੈੱਟ ਕਰੋ ਤਾਂ ਜੋ ਸਹੀ ਰੂਟ ਗੈਪ ਦੇ ਨਾਲ ਇੱਕ ਕੋਐਕਸੀਅਲ ਪਾਈਪ ਬਟ ਜੁਆਇੰਟ ਫਾਰਮ ਕਰਿਆ ਜਾ ਸਕੇ। ਪਾਈਪਸ ਵਿਚਕਾਰ 1.5 mm ਰੂਟ ਗੈਪ ਰੱਖਦੇ ਹੋਏ ਤਿੰਨ ਜਗ੍ਹਾ 120 ਡਿਗਰੀ ਅਲੱਗ ਵਿੱਚ ਟੈਕ ਵੈਲਡ ਕਰੋ। ਪਾਈਪ ਦੇ ਸਰਕਮਫਰੈਂਸ ਨੂੰ 4 ਸੈਗਮੈਂਟਸ ਵਿੱਚ ਡਿਵਾਈਡ ਕਰੋ। ਪਾਈਪ ਨੂੰ ਫਿਕਸਚਰ ਉੱਪਰ ਹੌਰੀਜ਼ੌਂਟਲੀ ਰੱਖੋ। ਪਾਈਪਸ ਨੂੰ ਫਿਕਸਚਰ ਤੇ ਰੱਖੋ। ਰੂਟ ਦੇ ਸਹੀ ਪੈਨੀਟ੍ਰੇਸ਼ਨ ਨੂੰ ਇਨਸ਼ੋਰ ਕਰਨ ਲਈ ਰੂਟ ਰਨ ਲਈ ਨੋਜ਼ਲ ਨੰਬਰ 5 ਅਤੇ 1.6 mm ਕੋਪਰ ਕੋਟਡ ਮਾਈਲਡ ਸਟੀਲ ਰੋਡ ਨੂੰ ਸਿਲੈਕਟ ਕਰੋ। ਵੈਲਡਿੰਗ ਸ਼ੁਰੂ ਕਰੋ ਅਤੇ ਪਹਿਲੇ ਸੈਗਮੈਂਟ ਨੂੰ ਪੂਰਾ ਕਰੋ। ਬਲੋ ਪਾਈਪ ਅਤੇ ਫਿਲਰ ਰੋਡ ਐਂਗਲ ਵੈਲਡ ਦੀ ਸ਼ੁਰੂਆਤ ਤੇ ਹੁੰਦੇ ਹਨ ਅਤੇ ਉਹਨਾਂ ਨੂੰ ਸਟਾਪ ਵੈਲਡ ਤੇ ਦਿਖਾਏ ਗਏ ਐਂਗਲਸ ਤੇ ਲਗਾਤਾਰ ਅਤੇ ਗ੍ਰੈਜੂਅਲੀ ਬਦਲਣਾ ਪੈਂਦਾ ਹੈ। ਜਿਵੇਂ 3 ਵਜੇ ਦੀ ਪੋਜੀਸ਼ਨ ਤੋਂ 12 ਵਜੇ ਦੀ ਪੋਜੀਸ਼ਨ ਤੱਕ ਵੈਲਡ ਕਰੋ। ਵੈਲਡ ਕੀਤੇ ਪਹਿਲੇ ਪਾਰਟ ਨੂੰ ਪੂਰਾ ਕਰਨ ਤੋਂ ਬਾਅਦ ਪਾਈਪ ਜੁਆਇੰਟ ਨੂੰ ਕਲੌਕਵਾਈਜ਼ ਡਾਇਰੈਕਸ਼ਨ ਵਿੱਚ ਰੋਟੇਟ ਕਰੋ ਜਦੋਂ ਤੱਕ ਸੈਕਿੰਡ ਸੈਗਮੈਂਟ ਆਈ ਸੈਗਮੈਂਟ ਦੀ ਪੋਜੀਸ਼ਨ ਵਿੱਚ ਨਹੀਂ ਆ ਜਾਂਦਾ। ਸਹੀ ਬਲੋ ਪਾਈਪ ਅਤੇ ਫਿਲਰ ਰੋਡ ਐਂਗਲ ਨੂੰ ਯੂਜ਼ ਕਰਕੇ ਰੂਟ ਰਨ ਨੂੰ 3 ਵਜੇ ਦੀ ਪੋਜੀਸ਼ਨ ਤੋਂ 12 ਵਜੇ ਦੀ ਪੋਜੀਸ਼ਨ ਤੱਕ ਡਿਪੋਜ਼ਿਟ ਕਰੋ। ਪਾਈਪ ਜੁਆਇੰਟ ਨੂੰ ਕਲੌਕਵਾਈਜ਼ ਡਾਇਰੈਕਸ਼ਨ ਵਿੱਚ ਰੋਟੇਟ ਕਰੋ ਤਾਂ ਕਿ ਪਹਿਲੇ ਸੈਗਮੈਂਟ ਵਿੱਚ ਪਹਿਲਾਂ ਹੀ ਬਣਾਏ ਗਏ ਰੂਟ ਦਾ ਐਂਡ 3 ਵਜੇ ਦੀ ਪੋਜੀਸ਼ਨ ਵਿੱਚ ਆ ਜਾਵੇ। ਸੈਕਿੰਡ ਕੁਆਰਟਰ ਦੇ ਸੈਗਮੈਂਟ ਲਈ ਰੂਟ ਰਨ ਨੂੰ ਵੈਲਡ ਕਰਨਾ ਜਾਰੀ ਰੱਖੋ ਜਿਵੇਂ ਕਿ ਪਹਿਲੇ ਸੈਗਮੈਂਟ ਲਈ ਕੀਤਾ ਗਿਆ ਸੀ। ਇਸੇ ਤਰ੍ਹਾਂ ਥਰਡ ਅਤੇ ਫੋਰਥ ਸੈਗਮੈਂਟਸ ਦੀ ਰੂਟ ਰਨ ਨੂੰ ਕੰਪਲੀਟ ਕਰੋ।
ਜੁਆਇੰਟ ਦੇ ਰੂਟ ਤੇ ਮੋਲਟਨ ਪੂਲ ਦੇ ਅੱਗੇ ਇੱਕ ਕੀਹੋਲ ਬਣਾ ਕੇ ਰੱਖਣਾ ਬਹੁਤ ਇੰਪੋਰਟੈਂਟ ਹੈ ਜੋ ਰੂਟ ਪੈਨੀਟ੍ਰੇਸ਼ਨ ਨੂੰ ਇਨਸ਼ੋਰ ਬਣਾਏਗਾ। ਰੋਟੇਟਿੰਗ ਫਿਕਸਚਰ ਤੋਂ ਵਰਕਪੀਸ ਨੂੰ ਰਿਮੂਵ ਕਰੋ। ਵੈਲਡ ਬੀਡ ਨੂੰ ਸਾਫ਼ ਕਰੋ ਅਤੇ ਰੂਟ ਪੈਨੀਟ੍ਰੇਸ਼ਨ ਅਤੇ ਵੈਲਡ ਡਿਫੈਕਟਸ ਲਈ ਰੂਟ ਰਨ ਦੀ ਜਾਂਚ ਕਰੋ। ਪਾਈਪ ਜੁਆਇੰਟ ਨੂੰ ਰੋਟੇਟਿੰਗ ਫਿਕਸਚਰ ਤੇ ਰੱਖੋ ਅਤੇ ਨੰਬਰ 7 ਨੋਜ਼ਲ ਨੂੰ ਫਿਕਸ ਕਰੋ। ਆਕਸੀਜਨ ਦੇ ਪ੍ਰੈਸ਼ਰ ਨੂੰ 0.5 ਅਤੇ 1.41 ਕਿਲੋਗ੍ਰਾਮ ਪਰ ਸਕੁਆਇਰ ਸੈਂਟੀਮੀਟਰ ਅਤੇ ਐਸੀਟਿਲੀਨ ਨੂੰ 0.8 ਤੋਂ 0.15 ਕਿਲੋਗ੍ਰਾਮ ਪਰ ਸਕੁਆਇਰ ਸੈਂਟੀਮੀਟਰ ਦੇ ਵਿਚਕਾਰ ਐਡਜਸਟ ਕਰੋ ਤੇ 3 mm CCMS ਫਿਲਰ ਰੋਡ ਨੂੰ ਯੂਜ਼ ਕਰੋ। ਨਿਊਟਰਲ ਫਲੇਮ ਨੂੰ ਯੂਜ਼ ਕਰਦੇ ਹੋਏ ਰੂਟ ਰਨ ਉੱਪਰ ਫਾਈਨਲ ਰਨ ਨੂੰ ਡਿਪੋਜ਼ਿਟ ਕਰੋ। ਕੀਹੋਲ ਨੂੰ ਬਣਾਏ ਰੱਖਣ ਤੋਂ ਇਲਾਵਾ ਰੂਟ ਰਨ ਲਈ ਯੂਜ਼ ਕੀਤੀ ਜਾਂਦੀ ਵੈਲਡਿੰਗ ਟੈਕਨੀਕ ਨੂੰ ਫੋਲੋ ਕਰੋ। ਹੁਣ ਅਸੀਂ OAW ਪ੍ਰੋਸੈਸ ਦੁਆਰਾ ਡਾਊਨ ਹੈਂਡ ਦੀ ਪੋਜੀਸ਼ਨ ਵਿੱਚ ਆਊਟਰ ਡਾਇਆ 50 mm ਨਾਲ 3 mm ਥਿਕ ਵਾਲੇ MS ਪਾਈਪ ਉੱਪਰ ਪਾਈਪ ਬਟ ਜੁਆਇੰਟ ਲਈ ਫੋਲੋ ਕਰਨ ਲਈ ਇੰਪੋਰਟੈਂਟ ਪੁਆਇੰਟਸ ਨੂੰ ਦੇਖਾਂਗੇ। ਸਹੀ ਬੀਟ ਸਾਈਜ਼ ਨੂੰ ਇਨਸ਼ੋਰ ਕਰੋ। ਬੀਟ ਦੇ ਐਂਡ ਵਿੱਚ ਕ੍ਰੇਟਰ ਨੂੰ ਫਿਲ ਕਰਕੇ ਵੈਲਡ ਨੂੰ ਪੂਰਾ ਕਰੋ। ਅੰਡਰਕਟ, cracks, burn through, blowholes. ਰੀਕੈਪ। ਇਸ ਟੌਪਿਕ ਵਿੱਚ ਤੁਸੀਂ ਸਿੱਖਿਆ ਹੈ ਪਾਈਪ ਦੇ ਐਕਸਿਸ ਨੂੰ ਪਾਈਪ ਬਟ ਜੁਆਇੰਟ ਦੀ ਤਰ੍ਹਾਂ ਫਿਲਟ ਪੋਜੀਸ਼ਨ ਵਿੱਚ ਅਲਾਈਨ ਕਰੋ। ਨੋਜ਼ਲ, ਫਿਲਟ ਰੋਡ, ਸੈਲਜ਼, ਗੈਸ ਪ੍ਰੈਸ਼ਰ ਅਤੇ ਫਲੇਮ ਨੂੰ ਚੁਣੋ। ਰੂਟ ਗੈਪ ਨੂੰ ਸੈੱਟ ਅਤੇ ਪਾਈਪਸ ਨੂੰ ਟੈਕ ਵੈਲਡ ਕਰੋ। ਵੈਲਡਸ ਦੇ ਡਿਫੈਕਟ ਨੂੰ ਇੰਸਪੈਕਟ ਕਰੋ।